ਕਹਾਣੀ ਦਾ ਸਰਨਾਮਾ ਹੈ ਤਖਲੀਕਕਾਰ। ਇਹ ਮੇਰੀ ਪਹਿਲੀ ਕਹਾਣੀ ਹੈ ਜੋ FC ਕਾਲਜ ਦੇ ਦਿਨਾਂ ਦੇ ਵਿੱਚ ਲਿਖੀ ਗਈ ਹੈ। ਇਸ ਕਹਾਣੀ ਦੇ ਬਾਅਦ ਮੈਂ ਹੋਰ ਕਈ ਕਹਾਣੀਆਂ ਲਿਖੀਆਂ, ਪਰ ਇਹਦੇ ਨਾਲ ਜੁੜਤ ਹਮੇਸ਼ ਤੋਂ ਅਲੱਗ ਹੀ ਰਹੀ। ਕਹਾਣੀ ਹੈ ਤਖਲੀਕਕਾਰ। ਇੱਕ ਚੂੜੀ ਉਹ ਆਪਣੀ ਖੱਬੀ ਬਾਂਹ ਵਿੱਚ ਪਾਈ ਰੱਖਦੀ ਏ। ਚੰਨ ਦੀ ਪਹਿਲੀ ਵਰਗੇ ਤਿੱਖੇ ਨੈਣ ਸ਼ਹਿਦ ਰੰਗੀਆਂ ਜ਼ੁਲਫਾਂ ਵਾਲੀ ਦੇ ਸਾਰੇ ਰੂਪ ਨੂੰ ਇਕੱਠਾ ਕਰਕੇ ਵੇਖਣਾ ਇਮਾਨ ਗਵਾਨ ਦੇ ਬਰਾਬਰ ਲੱਗਦਾ ਹੈ। ਅਜਮਲ ਨੇ ਅੱਜ ਫਿਰ ਮੇਰੇ ਕੋਲੋਂ ਕੁਝ ਸੁਣਨ ਲਈ ਆਖਿਆ। ਲਫ਼ਜ਼ਾਂ ਦਾ ਉਹ ਜਾਦੂਗਰ ਸੀ। ਹਰ ਰੋਜ਼ ਇੱਕ ਸੋਹਣੀ ਜੀ ਕੁੜੀ ਦੀ ਤਸਵੀਰ ਲਫ਼ਜ਼ਾਂ ਨਾਲ ਬਣਾ ਕੇ ਸਾਹਮਣੇ ਰੱਖ ਲੈਂਦਾ। ਇੰਜ ਲੱਗਦਾ ਜਿਵੇਂ ਉਹ ਲਫ਼ਜ਼ਾਂ ਦੇ ਬਣਾਏ ਬੁੱਤ ਨੂੰ ਪੂਜ ਰਿਹਾ ਹੋਵੇ। ਆਪਣੇ ਖੱਬੇ ਹੱਥ ਵਿੱਚ ਫੜੇ ਸਿਗਰਟ ਨੂੰ ਬੁੱਲਾਂ ਨਾਲ ਲਾ ਕੇ ਕਿਸੇ ਅਜ਼ੀਮ ਸਕਾਲਰ ਵਾਂਗੂ ਦੁਨੀਆ ਤੋਂ ਬੇਸੁਰਤ ਹੋ ਜਾਂਦਾ। ਕਦੀ ਕਦੀ ਉਹਨੂੰ ਸਿਗਰਟ ਬੁੱਲਾਂ ਨਾਲ ਲਾਉਣ ਦੀ ਲੋੜ ਹੀ ਨਾ ਪੈਂਦੀ ਤੇ ਉਹ ਪੂਰੀ ਦੀ ਪੂਰੀ ਧੂੰਆਂ ਤੇ ਸਵਾਹ ਬਣ ਜਾਂਦੀ। ਜਦੋਂ ਅਜਮਲ ਦਾ ਹੱਥ ਸੜਦਾ ਤਾਂ ਉਹਨੂੰ ਪਤਾ ਲੱਗਦਾ। ਕਦੇ ਮੈਂ ਉੱਚੀ ਆਵਾਜ਼ ਦੇ ਕੇ ਬੁਲਾਉਂਦਾ, ਉਸ ਵੇਲੇ ਉਹਦੀਆਂ ਅੱਖਾਂ ਸਾਹਮਣਿਓਂ ਉਹਦਾ ਬਣਾਇਆ ਬੁੱਤ ਗਾਇਬ ਹੋ ਜਾਂਦਾ ਤੇ ਉਹ ਖਿੱਚ ਜਾਂਦਾ। ਇੰਜ ਉਹਦੇ ਕੋਲ ਨਵਾਂ ਬੁੱਤ ਤਰਾਸ਼ਣ ਵਾਸਤੇ ਲਫ਼ਜ਼ ਵੀ ਮੌਜੂਦ ਸਨ ਤੇ ਤਸੱਵਰ ਵੀ। ਅੱਜ ਵੀ ਸਭੋ ਕੁਛ ਪਹਿਲਾਂ ਵਾਂਗ ਹੀ ਹੋਇਆ ਤੇ ਫਿਰ ਅਜਮਲ ਕਹਿਣ ਲੱਗਾ, ਯਾਰ ਤੂੰ ਇੰਜ ਨਾ ਕਰਿਆ ਕਰ, ਜਦੋਂ ਮੈਂ ਬੈਠਾ ਹੁੰਦਾ ਵਾਂ ਤੇ ਬਸ ਤੇਰੇ ਸਾਹਮਣੇ ਬੈਠਾ ਹੁੰਦਾ ਵਾਂ, ਉਂਝ ਤਾਂ ਕਿਧਰੇ ਦੂਰ ਹੁੰਦਾ। ਮੈਨੂੰ ਇਹ ਦੱਸਣ ਦੀ ਕੋਈ ਲੋੜ ਨਹੀਂ, ਆਪਣੇ ਬੁੱਤ ਦਾ ਵੀ ਖਿਆਲ ਕਰਿਆ ਕਰ। ਕੀ ਹਾਲਤ ਬਣਾਈਏ, ਸਿਗਰਟਾਂ ਨੂੰ ਘੱਟ ਕਰਦੇ, ਹੁਣ ਸਿਗਰਟਾਂ ਨੇ ਤੈਨੂੰ ਪੀਵਣਾ ਸ਼ੁਰੂ ਕਰ ਦਿੱਤਾ ਏ। ਤੇਰੇ ਮਾਪਿਆਂ ਨੂੰ ਤੇ ਸਾਨੂੰ ਅਜੇ ਤੇਰੀ ਲੋੜ ਏ। ਕਹਿਣ ਲੱਗਾ, ਬਸ ਅੱਗੇ ਕੋਈ ਗੱਲ ਨਾ ਕਰੀ, ਨਹੀਂ ਤੇ ਲੜਾਈ ਹੋ ਜਾਵੇਗੀ। ਵੱਡਾ ਆਇਆ ਲੜਾਈ ਕਰਨ ਵਾਲਾ, ਅੱਜ ਕੱਲ੍ਹ ਹੁੰਦਾ ਕਿੱਥੇ, ਜਦੋਂ ਵੀ ਤੇਰਾ ਪੁੱਛਿਆ ਪਤਾ ਲੱਗਾ ਤੂੰ ਸ਼ਹਿਰ ਵਿੱਚ ਨੇ। ਮੈਂ ਅੱਜ ਵੀ ਕਿਸੇ ਕੰਮ ਪਰ ਹੀ ਆਇਆ, ਅੱਜ ਰਾਤੀ ਮੈਂ ਫਿਰ ਵਾਪਸ ਟੁੱਟ ਜਾਣਾ। ਕੀ ਖਾਸ ਕੰਮ ਹੈ ਅੱਜ ਤੈਨੂੰ, ਛੱਡ ਯਾਰ ਤੂੰ ਗੱਲਾਂ, ਮੈਨੂੰ ਨਜ਼ਮ ਲਿਖਣ ਦੇ। ਅਜਮਲ ਫਿਰ ਖਿੱਚ ਗਿਆ, ਅਸੀਂ ਤੇਰਾ ਇੰਤਜ਼ਾਰ ਕਰਦੇ ਰਹਿੰਦੇ ਹਾਂ, ਪਰ ਤੂੰ ਮਤਲਬ ਪ੍ਰਸਤ ਸਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਦਿਲ ਵਿੱਚ ਸੋਚਿਆ, ਸ਼ਾਇਰ ਵੀ ਕਿੱਡੇ ਅਜੀਬ ਹੁੰਦੇ ਨੇ, ਸ਼ਾਇਰੀ ਤੋਂ ਸਿਵਾ ਕੋਈ ਹੋਰ ਕੰਮ ਚੰਗਾ ਹੀ ਨਹੀਂ ਸਮਝਦੇ। ਅਜਮਲ ਨੂੰ ਸ਼ਾਇਦ ਅਹਿਸਾਸ ਹੋ ਗਿਆ ਕਿ ਉਹਦਾ ਰਵੱਈਆ ਖਰਵਾ ਸੀ। ਆਖਣ ਲੱਗਾ, ਮੈਂ ਇੱਕ ਨਜ਼ਮ ਲਿਖਣਾ ਚਾਹੁੰਦਾ, ਇੱਕ ਬਹੁਤ ਸੋਹਣੀ ਨਜ਼ਮ ਜਿਹਦੇ ਵਿੱਚ ਜਜ਼ਬਿਆਂ ਦਾ ਇਜ਼ਹਾਰ ਵੀ ਹੋਵੇ, ਪਿਆਰ ਵੀ, ਚਾਹਤ ਵੀ ਤੇ ਸੁੰਦਰਤਾ ਦੀ ਗੱਲ ਵੀ ਹੋਵੇ। ਅੱਛਾ ਫਿਰ ਤੂੰ ਬਹਿ ਕੇ ਲਿਖ, ਮੈਂ ਤੇਰੇ ਕੋਲ ਬੈਠਾਂ। ਮੈਂ ਕੋਲ ਪਈ ਕਿਤਾਬ ਚੁੱਕ ਲਈ ਤੇ ਆਪਣੇ ਕੰਮ ਵਿੱਚ ਰੁੱਝ ਗਿਆ। ਉਹਨੂੰ ਮੇਰੀ ਹੋਣ ਦਾ ਅਹਿਸਾਸ ਵੀ ਨਹੀਂ ਰਿਹਾ, ਪਰ ਮੈਨੂੰ ਉਹਦੇ ਸਿਗਰਟਾਂ ਦਾ ਧੂੰ ਉਹਦੀ ਹੋਣ ਦਾ ਅਹਿਸਾਸ ਦਿਵਾਉਂਦਾ ਰਿਹਾ। ਸਿਗਰਟ ਦੇ ਧੂੰਏ ਨਾਲ ਖੇਡਦਾ ਉਹ ਵੇਲੇ ਵੇਲੇ ਰਾਈਟਿੰਗ ਪੈਡ ਉੱਤੇ ਕੁਛ ਲਿਖਦਾ ਤੇ ਕੱਟਦਾ ਵੀ ਰਿਹਾ। ਕਦੇ ਸਫ਼ਾ ਪਾੜ ਕੇ ਸੁੱਟਦਾ ਰਿਹਾ, ਉਹਦੇ ਸੱਜੇ ਹੱਥ ਵਿੱਚ ਪੈਨਸਲ ਘੁੰਮ ਰਹੀ ਸੀ ਤੇ ਖੱਬੇ ਹੱਥ ਨਾਲ ਉਹ ਸਿਗਰਟ ਨੂੰ ਫੜ ਕੇ ਸਿਰ ਵਿੱਚ ਖੁਰਕਦਾ ਰਿਹਾ। ਇਸ ਅਮਲ ਵਿੱਚ ਖੋਰੇ ਸਿਗਰਟ ਦੀ ਕੁਝ ਬੇਜਾਨ ਸਵਾਹ ਵੀ ਉਹਦੇ ਸਿਰ ਵਿੱਚ ਪੈਂਦੀ ਰਹੀ ਹੋਵੇ, ਪਰ ਉਹਨੂੰ ਹੋਸ਼ ਨਹੀਂ। ਮੈਂ ਇੱਕ ਵਾਰ ਉਹਦੇ ਵੱਲ ਵੇਖਿਆ, ਉਹਦੀਆਂ ਅੱਖਾਂ ਗੁੱਸੇ ਨਾਲ ਭਰੀਆਂ ਹੋਈਆਂ ਸਨ। ਮੈਨੂੰ ਲੱਗਿਆ ਜਿਵੇਂ ਉਹ ਜੋ ਕੁਛ ਲਿਖਣਾ ਚਾਹ ਰਿਹਾ ਸੀ ਲਿਖਿਆ ਨਹੀਂ ਸੀ ਜਾ ਰਿਹਾ। ਇਸ ਗੱਲੋਂ ਮੈਨੂੰ ਚੰਗਾ ਵੀ ਲੱਗਦਾ, ਉਹਦੇ ਖਿਆਲ ਆਮ ਤੇ ਰਵਾਇਤੀ ਜਿਹੇ ਨਹੀਂ ਸਨ। ਬਿਆਨ ਦਾ ਤਰੀਕਾ ਵੀ ਮਨ ਖਿੱਚਵਾਂ। ਉਹ ਆਪਣੇ ਕੰਮ ਵਿੱਚ ਰੁੱਝਿਆ। ਲੰਮੇ ਚਿਰ ਦੇ ਇਸ ਦੌਰਾਨੀਏ ਵਿੱਚ ਮੇਰੀ
ਉਹਦੇ ਨਾਲ ਇੱਕੋ ਗੱਲ ਹੋਈ। ਜਦ ਉਹਨੇ ਸਿਗਰਟ ਦੇ ਕੁਝ ਤਮਾਕੂ ਨੂੰ ਕੱਢ ਕੇ ਜ਼ਮੀਨ ਉੱਤੇ ਸੁੱਟਿਆ, ਪਹਿਲਾਂ ਵੀ ਉਹ ਇੰਜ ਹੀ ਕਰਦਾ ਸੀ, ਮੈਂ ਕਦੇ ਪੁੱਛਿਆ ਹੀ ਨਹੀਂ, ਅੱਜ ਆਪੇ ਹੀ ਦੱਸਣ ਲੱਗਾ, ਮੈਂ ਸਿਗਰਟ ਚੋਂ ਥੋੜਾ ਜਿਹਾ ਤਮਾਕੂ ਇਸ ਗੱਲੋਂ ਕੱਢ ਦੇਣਾ ਕਿ ਸਿਗਰਟ ਮੈਨੂੰ ਨਾ ਪੀਵੇ, ਮੈਂ ਹੀ ਇਹਨੂੰ ਪੀਂਦਾ ਰਵਾਂ। ਹੁਣ ਮੈਨੂੰ ਉਹਦੀ ਮਦਾਖਲਤ ਚੰਗੀ ਨਾ ਲੱਗੀ, ਫਟਾਫਟ ਇੱਕ ਨਜ਼ਮ ਲਿਖ ਤੇ ਬਾਅਦੋਂ ਗੱਲ ਕਰੀ। ਅਜਮਲ ਫਿਰ ਸਫ਼ੇ ਉੱਤੇ ਝੁੱਕ ਕੇ ਕੁਛ ਲਿਖਣ ਲੱਗ ਪਿਆ। ਕੁਛ ਦੇਰ ਮਗਰੋਂ ਜਦੋਂ ਕਮਰੇ ਵਿੱਚ ਧੂੰਏ ਦਾ ਰਾਜ ਹੋ ਗਿਆ, ਮੈਨੂੰ ਦੋ ਵਾਰੀ ਖੰਘ ਦਾ ਦੌਰਾ ਪੈ ਗਿਆ ਤਾਂ ਮੈਂ ਉਹਦੇ ਰਾਈਟਿੰਗ ਪੈਡ ਉੱਤੇ ਵੇਖਿਆ ਜਿੱਥੇ ਉਹਦੀ ਕਲਮ ਚੱਲ ਰਹੀ ਸੀ। ਕੁਛ ਲਿਖਣ ਦੀ ਥਾਂ ਉਹਨੇ ਉੱਥੇ ਸੋਹਣਾ ਜਿਹਾ ਇੱਕ ਫੁੱਲ ਬਣਾਇਆ ਹੋਇਆ ਸੀ ਅਤੇ ਉੱਤੇ ਕੋਈ 250 ਲਿਖੀਆਂ ਹੋਈਆਂ ਸਨ। ਮੈਨੂੰ ਹਾਸਾ ਆ ਗਿਆ। ਓਏ ਇਹ ਤੂੰ ਨਜ਼ਮ ਲਿਖ ਰਿਹਾ ਕਿ ਡਰਾਇੰਗ ਕਰ ਰਿਹਾ? ਯਾਰ ਮੇਰੇ ਕੋਲੋਂ ਨਹੀਂ ਲਿਖਿਆ ਜਾ ਰਿਹਾ। ਸੱਚੇ ਜਜ਼ਬਿਆਂ ਦਾ ਇਜ਼ਹਾਰ ਕਿੱਡਾ ਮੁਸ਼ਕਲ ਕੰਮ ਹੈ, ਪਹਿਲਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ। ਅਤੇ ਅੱਗੇ ਜਿਹੜੇ ਜਜ਼ਬਿਆਂ ਦਾ ਇਜ਼ਹਾਰ ਨਜ਼ਮਾਂ ਵਿੱਚ ਕਰਨਾ ਹੈ ਉਹ ਝੂਠੇ ਹੁੰਦੇ ਨੇ। ਮੈਂ ਉਹਨੂੰ ਚੜਾਇਆ, ਤੀਰ ਨਿਸ਼ਾਨੇ ਉੱਤੇ ਲੱਗਾ, ਉਹਨੂੰ ਹੋਰ ਖਿੱਚ ਚੜ ਗਈ। ਇਹ ਹੋਰ ਤਰ੍ਹਾਂ ਦੀ ਨਜ਼ਮ ਹੈ, ਤੂੰ ਨਹੀਂ ਸਮਝ ਸਕਦਾ, ਮੈਂ ਉਹਨੂੰ ਹਰ ਸੂਰਤ ਅੱਜ ਹੀ ਪੂਰੀਆਂ ਕਰਨਾ ਹੈ। ਕਿਉਂ, ਇਸ ਨਜ਼ਮ ਵਿੱਚ ਕਿਹੜੀ ਖਾਸ ਗੱਲ ਹੈ ਕਿ ਫਿਰ ਕਦੇ ਮੁਕੰਮਲ ਨਹੀਂ ਹੋ ਸਕਦੀ? ਮੈਂ ਉਸ ਤੋਂ ਪੁੱਛਿਆ। ਉਹ ਯਾਰ ਤੂੰ ਨਹੀਂ ਸਮਝਦਾ, ਇਹ ਨਜ਼ਮ ਸੀਮੀ ਨੂੰ ਦੇਣੀ ਹੈ। ਸੀਮੀ ਉਹੀ ਕੁੜੀ ਸੀ ਜਿਹਦਾ ਬੁੱਤ ਹਰ ਵੇਲੇ ਉਹ ਲਫ਼ਜ਼ਾਂ ਨਾਲ ਬਣਾਈ ਰੱਖਦਾ। ਉਹਦੀਆਂ ਨਸ਼ੀਲੀਆਂ ਅੱਖਾਂ, ਸ਼ਹਿਦ ਰੰਗੇ ਵਾਲਾਂ ਤੇ ਮੱਖਣ ਸੰਦੂਰ ਗੁੰਨੇ ਜੁੱਸੇ ਦੀਆਂ ਤਾਰੀਫਾਂ ਕਰ ਕਰਕੇ ਆਪਣਾ ਮਨ ਪਰਛਾਈ ਰੱਖਦਾ। ਪਟੜੀ ਤੋਂ ਲੱਥ ਕੇ ਉਹ ਆਪੇ ਮੈਨੂੰ ਦੱਸਣ ਲੱਗ ਪਿਆ, ਸਾਰੀ ਗੱਲ ਖੁੱਲ੍ਹ ਗਈ। ਅਸਲ ਵਿੱਚ ਸੀਮੀ ਦਾ ਕਾਲਜ ਮੈਗਜ਼ੀਨ ਛਪਣ ਲੱਗਾ ਸੀ ਜਿਹਦੇ ਵਾਸਤੇ ਉਹ ਆਪਣੀ ਲਿਖਤ ਛਪਵਾਉਣਾ ਚਾਹੁੰਦਾ ਸੀ। ਜਿਵੇਂ ਕਿ ਅਕਸਰ ਹੁੰਦਾ ਹੈ ਕਿ ਸੋਹਣੀਆਂ ਕੁੜੀਆਂ ਆਮ ਕਰਕੇ ਅਕਲੋਂ ਵਾਂਝੀਆਂ ਹੁੰਦੀਆਂ ਨੇ। ਕੁਦਰਤ ਉਹਨਾਂ ਦੇ ਚਿਹਰੇ ਉੱਤੇ ਜੋ ਕਾਰੀਗਰੀ ਕਰਦੀ ਹੈ ਉਹਨਾਂ ਨੂੰ ਇੰਜ ਦੀ ਕਾਰੀਗਰੀ ਵਾਲਾ ਦਿਮਾਗ ਘੱਟ ਹੀ ਦਿੰਦੀ ਹੈ। ਇਸ ਲਈ ਸੀਮੀ ਤਵੱਕੋ ਕਰ ਰਹੀ ਸੀ ਕਿ ਅਜਮਲ ਉਹਦੇ ਲਈ ਸੋਹਣੀ ਜਿਹੀ ਇੱਕ ਨਜ਼ਮ ਲਿਖ ਦੇਵੇ ਜਿਹੜੀ ਉਹ ਆਪਣੇ ਨਾਂ ਨਾਲ ਕਾਲਜ ਮੈਗਜ਼ੀਨ ਵਿੱਚ ਛਪਵਾ ਸਕੇ। ਉਹ ਆਪਣੇ ਇਸ ਸੱਚੇ ਇਸ਼ਕ ਨੂੰ